ਗੌੜੀ ਮੇਰੀ ਸੰਗਤ ਪੋਚ ਸੋਚ ਦਿਨ ਰਾਤੀ ਮੇਰਾ ਕਰਮ ਕੁਟਿਲਤਾ ਜਨਮ ਕੁਫਾਤੀ ਰਾਮ ਗੁਸਈਆ ਜੀ ਕੇ ਜੀਵਨਾ ਮੋਹੇ ਨਾ ਵਿਸਾਰ ਹੋ ਮੈਂ ਜਨ ਤੇਰਾ ਰਹਾਉ ਮੇਰੀ ਹਰ ਹੋ ਬਿਪਤ ਜਨ ਕਰਹੋ ਸੁਭਾਈ ਚਰਨ ਨਾ ਛਾਡੋ ਸਰੀਰ ਕਲ ਜਾਈ ਕਹੋ ਰਵਿਦਾਸ ਪਰੋ ਤੇਰੀ ਸਾਂਭਾ ਬੇਗ ਮਿਲੋ ਜਨ ਕਰ ਨਾ ਬਿਲਾਂਬਾ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਸਭ ਜੀਵੋਂ ਕੋ ਪ੍ਰਭੂ ਕੇ ਸਿਮਰਨ ਕਰਨੇ ਕਾ ਪਾਵਨ ਉਪਦੇਸ਼ ਦੇਤੇ ਹੈ ਕਿ ਸਭ ਜੀਵੋਂ ਕੋ ਪ੍ਰਭੂ ਕਾ ਸਿਮਰਨ ਕਰਨਾ ਚਾਹੀਏ ਜੋ ਜੀਵ ਇਸ ਅਮੋਲਕ ਜਨਮ ਮੇਂ ਪ੍ਰਭੂ ਕਾ ਸਿਮਰਨ ਨਹੀਂ ਕਰਤਾ ਉਸ ਜੀਵ ਕਾ ਜੀਵਨ ਨਿਸ਼ਫਲ ਚਲਾ ਜਾਤਾ ਹੈ ਇਸ ਲਈ ਸਭ ਜੀਵੋਂ ਕੋ ਪ੍ਰਭੂ ਕਾ ਸਿਮਰਨ ਕਰਨਾ ਚਾਹੀਏ ਮੇਰੀ ਸੰਗਤ ਪੋਚ ਸੋਚ ਦਿਨ ਰਾਤੀ ਮੇਰਾ ਕਰਮ ਕੁਟਿਲਤਾ ਜਨਮ ਕੁਫਾਤੀ ਮੇਰੀ ਸੰਗਤ ਪੋਚ ਸੋਚ ਦਿਨ ਰਾਤੀ ਮੇਰਾ ਕਰਮ ਕੁਟਿਲਤਾ ਜਨਮ ਕੁਪਾਤੀ ਪ੍ਰਭੂ ਕੋ ਬੂਲੇ ਹੋਏ ਜੀਵ ਕੀ ਜੋ ਸੰਗਤ ਹੈ ਵੋ ਨਿਸ਼ਫਲ ਹੈ ਨੀਚ ਹੈ ਔਰ ਉਸੇ ਦਿਨ ਰਾਤ ਜੇ ਸੋਚ ਲੱਗੀ ਰਹਿਤੀ ਹੈ ਔਰ ਪ੍ਰਭੂ ਕੋ ਬੂਲੇ ਹੋਏ ਜੀਵ ਕਾ ਜੋ ਕਰਮ ਹੈ ਵੋ ਵੀ ਨੀਚ ਹੈ ਔਰ ਉਸਕਾ ਜਨਮ ਵੀ ਨਿਸ਼ਫਲ ਚਲਾ ਜਾਤਾ ਹੈ ਇਸ ਲਈ ਜੋ ਜੀਵ ਪ੍ਰਭੂ ਕਾ ਸਿਮਰਨ ਨਹੀਂ ਕਰਤਾ ਉਸ ਜੀਵ ਕਾ ਮੂਲਕ ਜਨਮ ਨਿਸ਼ਫਲ ਜਾਤਾ ਹੈ ਰਾਮ ਗੁਸਈਆ ਜੀ ਕੇ ਜੀਵਨਾ ਮੋਹੇ ਨਾ ਵਿਸਾਰ ਹੋ ਮੈਂ ਜਨ ਤੇਰਾ ਰਹਾਉ ਰਾਮ ਗੁਸਈਆ ਜੀ ਕੇ ਜੀਵਨਾ ਮੋਹੇ ਨਾ ਵਿਸਾਰ ਹੋ ਮੈਂ ਜਨ ਤੇਰਾ ਹੇ ਸਰਬਿਖੇ ਰਮੇ ਹੋਏ ਰਾਮ ਸੰਸਾਰ ਕੇ ਜੀਵੋ ਕੋ ਜੀਵਨ ਦੇਣੇ ਵਾਲੇ ਪ੍ਰਭੂ ਜੀ ਆਪ ਮੁਝੇ ਬੁਲਾਓ ਨਾ ਮੈਂ ਆਪਕਾ ਦਾਸ ਹੂੰ ਆਪ ਹਮੇਸ਼ਾ ਮੇਰੇ ਪਰ ਕਿਰਪਾ ਰੱਖੋ ਆਪਣੇ ਦਰਸ਼ਨ ਦੇਤੇ ਰਹੋ ਜੀ ਮੇਰੀ ਹਰ ਹੋ ਬਿਪਤ ਜਨ ਕਰਹੋ ਸੁਭਾਈ ਚਰਨ ਨਾ ਛਾਡੋ ਸਰੀਰ ਕਲ ਜਾਈ ਮੇਰੀ ਹਰ ਹੋ ਬਿਪਤ ਜਨ ਕਰੋ ਸੁਭਾਈ ਚਰਨਾ ਛਾਡੋ ਸਰੀਰ ਕਲ ਜਾਈ ਹੇ ਪ੍ਰਭੂ ਜੀ ਆਪ ਮੇਰੀ ਸਭ ਪ੍ਰਕਾਰ ਕੀ ਬਿਪਤੋਂ ਕੋ ਦੂਰ ਕਰੋ ਔਰ ਮੇਰੇ ਕੋ ਜੇ ਸੁਭਾਵ ਬਖਸ਼ੋ ਕਿ ਮੈਂ ਕਭੀ ਵੀ ਆਪਕੇ ਚਰਨੋ ਕੋ ਨਾ ਛੋੜੂ ਚਾਹੇ ਮੇਰਾ ਸਰੀਰ ਚਲਾ ਜਾਏ ਆਪ ਕਿਰਪਾ ਕਰੋ ਪ੍ਰਭੂ ਜੀ ਮੈਂ ਸਦੈਵ ਆਪਕੇ ਚਰਨ ਕਮਲੋ ਸੇ ਜੁੜਾ ਰਹੂੰ ਕਹੋ ਰਵਿਦਾਸ ਪਰੋ ਤੇਰੀ ਸਾਂਭਾ ਬੇਗ ਮਿਲੋ ਜਨ ਕਰ ਨਾ ਬਿਲਾਂਬਾ ਕਹੋ ਰਵਿਦਾਸ ਪਰੋ ਤੇਰੀ ਸਾਂਭਾ ਬੇਗ ਮਿਲੋ ਜਨ ਕਰ ਨਾ ਬਿਲਾਂਬਾ ਸਤਿਗੁਰੂ ਰਵਿਦਾਸ ਜੀ ਮਹਾਰਾਜ ਪ੍ਰਭੂ ਕੇ ਚਰਨ ਕਮਲੋ ਮੇਂ ਬਿਨੈ ਕਰਤੇ ਹੈ ਕਿ ਪ੍ਰਭੂ ਜੀ ਮੈਂ ਆਪਕਾ ਦਾਸ ਆਪਕੀ ਸ਼ਰਨ ਮੇਂ ਆਇਆ ਹੂੰ ਆਪ ਕਿਰਪਾ ਕਰੋ ਸ਼ੀਘਰ ਆਕਰ ਮੁਝੇ ਮਿਲੋ ਔਰ ਦੇਰੀ ਨਾ ਕਰੋ ਆਪਣੇ ਦਾਸ ਕੋ ਦਰਸ਼ਨ ਦੇ ਕਰ ਕਿਰਤਾਰਥ ਕਰੋ ਜੀ ਤੋ ਸਭ ਜੀਵੋ ਕੋ ਪ੍ਰਭੂ ਕਾ ਸਿਮਰਨ ਕਰ ਅਮੋਲਕ ਜਨਮ ਸਫਲ ਕਰਨਾ ਚਾਹੀਏ ਜੈ ਗੁਰੂ